ਤੁਹਾਡਾ ਸਾਰਿਆਂ ਦਾ ਟਰਬਨ ਲਵਰਸ ਯੂਟਿਊਬ ਚੈਨਲ ਉੱਤੇ ਸਵਾਗਤ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਨਾਲ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਜੋ ਨਵੇਂ ਅਪਡੇਟ ਦੇ ਤੁਹਾਨੂੰ ਨੋਟੀਫਿਕੇਸ਼ਨ ਮਿਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਟਰਬਨ ਲਵਰ ਯੂਟਿਊਬ ਚੈਨਲ। ਜਿਹਨੇ ਵੀਰਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਧੰਨਵਾਦ ਜੀ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਰੈਡ ਕਲਰ ਦਾ ਜੋ ਸਬਸਕ੍ਰਾਈਬ ਨੀਚੇ ਦਿਖ ਰਿਹਾ ਉਹਨੂੰ ਦੱਬ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਸਾਡੇ ਚੈਨਲ 'ਤੇ ਨਵੀਂ ਵੀਡੀਓ ਅਸੀਂ ਲੈ ਕੇ ਆਈਏ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸਬਸਕ੍ਰਾਈਬ ਕਰਨ ਦੇ ਨਾਲ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਦਬਾਉਣਾ ਜ਼ਰੂਰੀ ਹੈ ਜੀ। ਅੱਜ ਜੋ ਆਪਾਂ ਪੱਗ ਦੀ ਵੀਡੀਓ ਲੈ ਕੇ ਆਏ ਹਾਂ, ਮੋਰਨੀ ਪੱਗ 5 ਪਿੱਛ 40 ਦੀ। ਮੋਰਨੀ ਪੱਗ ਸ਼ੇਪ ਦੇ ਵਿੱਚ ਅੰਮ੍ਰਿਤਸਰ ਸ਼ਾਹੀ, ਕਹਿਣ ਤੋਂ ਭਾਵ ਇੱਕ ਦੇ ਇੱਕ ਲੜ ਤੋਂ ਦੋ ਦੋ ਲੜ ਮੋਰਨੀ ਸ਼ੇਪ ਦੇ ਵਿੱਚ ਕਿੱਦਾਂ ਬਣਾਉਣੀ ਉਹਦੀ ਆਪਾਂ ਵੀਡੀਓ ਲੈ ਕੇ ਆਏ ਹਾਂ। 5 ਲੜਾਂ ਵਾਲੀ 6 ਮੀਟਰ ਦੀ ਅਸੀਂ ਪੱਗ ਵਰਤੀ ਗਈ ਆ। ਸਭ ਤੋਂ ਪਹਿਲਾਂ ਪਹਿਲੇ ਲੜ ਦੇ ਆਪਾਂ ਦੋ ਲੜ ਲਾ ਕੇ ਇੱਕ ਤੋਂ ਦੋ ਬਣਾ ਕੇ ਲਗਾ ਲੈਣਾ ਹੈ, ਅੱਧੀ ਅੱਖ ਤੋਂ ਅੱਧੀ ਗੱਲ ਢੱਕ ਕੇ ਲੜ ਨੂੰ ਲਗਾ ਦੇਣਾ ਹੈ। ਜੋ ਦੂਸਰਾ ਲੜ ਲਿਆਉਣਾ ਜਿੱਦਾਂ ਤੁਸੀਂ ਦੇਖ ਰਹੇ ਹੋ, ਇੱਕ ਵਾਰ ਹਲਕਾ ਜਿਹਾ ਅੰਗੂਠੇ ਨਾਲ ਉਸਨੂੰ ਮੋੜ ਕੇ ਉੱਪਰ ਟਿਕਾ ਕੇ ਸੈੱਟ ਕਰ ਲੈਣਾ ਹੈ। ਦੂਰੀ ਵਾਰ ਸੈਂਟਰ ਤੋਂ ਥੋੜ੍ਹਾ ਨੀਚੇ ਲੜ ਦੇ ਵਿੱਚ ਹਲਕਾ ਜਿਹਾ ਡੁੰਗ ਪਾ ਕੇ ਇੱਕ ਤੋਂ ਦੋ ਲੜ ਇਸ ਤਰ੍ਹਾਂ ਦੋ ਭਾਗਾਂ ਦੇ ਵਿੱਚ ਲੜ ਨੂੰ ਵੰਡ ਕੇ ਦੋ ਲੜ ਬਣਾ ਦੇਣੇ ਨੇ। ਜੇ ਤਾਂ ਅਸੀਂ ਨਾਲ ਦੀ ਨਾਲ ਅੰਗੂਠੇ ਅਤੇ ਉਂਗਲੀ ਦੀ ਮਦਦ ਨਾਲ ਨੂੰ ਫੇਰ ਕੇ ਸਾਫ਼ ਕਰ ਰਹੇ ਹਾਂ। ਇਹਦੇ ਨਾਲ ਇਹੀ ਜੇ ਇਹ ਤਰੀਕਾ ਥੋੜ੍ਹਾ ਔਖਾ ਲੱਗਦਾ, ਵੈਸੇ ਸਿੰਪਲ ਆ। ਬੇਕਰ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਇਹਦੇ ਨਾਲ ਦੀ ਨਾਲ ਤੁਸੀਂ ਬਾਜ ਦੀ ਮਦਦ ਉਹ ਲੈ ਸਕਦੇ ਹੋ। ਕੋਈ ਵੀ ਪੱਗ ਬੰਨਦੇ ਹੋ ਤਾਂ ਬਾਜ ਦੀ ਨਾਲ ਦੀ ਨਾਲ ਜੋ ਸਫਾਈ ਆ ਵਰਤੋਂ ਨਾਲ ਦੀ ਨਾਲ ਕਰਿਆ ਕਰੋ। ਸਭ ਤੋਂ ਪਹਿਲਾਂ ਆਪਾਂ ਪਹਿਲੇ ਲੜ ਦੇ ਵਿੱਚ ਬਾਜ ਫੇਰਨਾ, ਫਿਰ ਦੂਸਰੇ, ਤੀਸਰੇ, ਫਿਰ ਚੌਥੇ। ਪਹਿਲੇ ਲੜ ਨੂੰ ਤੁਸੀਂ ਸਿੰਗਲ ਵੀ ਲਗਾ ਸਕਦੇ ਹੋ 5 ਲੜਾਂ ਵਾਲੀ ਪੱਗ ਹੋਣ ਕਰਕੇ, ਅਤੇ ਜੋ ਆਪਣਾ 5ਵਾਂ ਪੇਜ ਹੋਵੇਗਾ ਉਹ ਵੀ ਸਿੰਗਲ ਲੱਗੇਗਾ ਤਾਂ ਟੋਟਲ 8 ਲੜ ਬਣਨਗੇ। ਸੋ ਇਸ ਲਈ ਪਹਿਲੇ ਦੇ ਵੀ ਆਪਾਂ ਜੋ 2 ਪੇਜ ਉਹ ਬਣਾ ਲੈਣੇ ਆ ਤਾਂ ਜੋ ਪੇਜਾਂ ਦੀ ਗਿਣਤੀ 9 ਤੱਕ ਹੋ ਸਕੇ। ਉਸ ਤੋਂ ਬਾਅਦ ਜੋ ਅਗਲਾ ਲੜ ਹੈ, ਜੋ ਪਹਿਲਾਂ ਆਪਾਂ ਲੜ ਲਗਾਇਆ ਉਹਦੇ ਬਿਲਕੁਲ ਉੱਪਰ ਲਗਾ ਲੈਣਾ ਹੈ। ਨੀਚੋਂ ਅੱਖ ਤੱਕ ਲੜ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਲਗਾਉਣਾ ਹੈ। ਇੱਕ ਵਾਰ ਅੰਗੂਠੇ ਦੀ ਮਦਦ ਦੇ ਨਾਲ ਲੜ ਨੂੰ ਮੋੜ ਲੈਣਾ ਹੈ, ਦੂਸਰੀ ਵਾਰ ਉਸਨੂੰ ਖਿੱਚ ਕੇ। ਜਦੋਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਇਸ ਤਰੀਕੇ ਨਾਲ ਉਹਨੂੰ 2 ਹਿੱਸਿਆਂ ਦੇ ਵਿੱਚ ਵੰਡ ਕੇ ਜੋ ਆਪਣਾ ਦੂਸਰੇ ਲੜ ਦੇ ਉੱਪਰ ਇਹ ਤੀਸਰਾ ਲੜ ਆਪਾਂ ਉਹ ਲਗਾ ਦੇਣਾ ਹੈ। ਦੋਨਾਂ ਸਾਈਡਾਂ ਤੋਂ ਉੱਪਰੋਂ ਵੀ ਨੀਚੋਂ ਵੀ ਲੜ ਨੂੰ ਇੱਕੋ ਜਿਹਾ ਮੋੜਨਾ ਹੈ ਅਤੇ ਪੇਚਾਂ ਦਾ ਜੋ ਫਾਸਲਾ ਡਿਫਰੈਂਸ ਆ ਜੀ ਇੱਕੋ ਜਿਹਾ ਰੱਖਣਾ ਹੈ। ਉੱਪਰਲੇ ਪਾਸਿਓਂ ਇਹ ਜੋ ਆਪਾਂ ਲੜ ਲਗਾ ਰਹੇ ਹਾਂ ਹੱਥਾਂ ਦੀ ਪੋਜੀਸ਼ਨ ਨੋਟ ਕਰਿਓ, ਜਿੱਦਾਂ ਇਸ ਨੂੰ ਉੱਪਰਲੇ ਪਾਸਿਓਂ ਆਪਾਂ ਮੋੜ ਰਹੇ ਹਾਂ ਇਹ ਨਾਲ ਦੀ ਨਾਲ ਉੱਪਰਲੇ ਪਾਸਿਓਂ ਮੋੜਨਾ ਜ਼ਰੂਰੀ ਹੈ। ਇਹ ਲੜ ਨੂੰ ਤਕਰੀਬਨ ਤੀਸਰੇ ਲੜ ਤੋਂ ਆਪਾਂ ਤੀਸਰਾ, ਚੌਥਾ, 5ਵਾਂ ਜੋ ਲੜ ਲਗਾਉਣੇ ਆ ਉੱਪਰਲੇ ਪਾਸੇ ਨਾਲ ਦੀ ਨਾਲ ਮੋੜ ਦੇਣਾ ਹੈ, ਜਿੱਦਾਂ ਕਿ ਆਪਾਂ ਸੱਜੇ ਪਾਸੇ ਮੋੜਦੇ ਹਾਂ। ਇਹਦੇ ਨਾਲ ਕੀ ਆ, ਉੱਪਰਲੇ ਇੱਕ ਤਾਂ ਉੱਪਰਲੇ ਜੋ ਲੜ ਨੇ ਜਿਹਨੂੰ ਉੱਪਰਲੇ ਟਰਨਾ ਬੋਲਦੇ ਹਾਂ ਆਪਾਂ, ਉੱਪਰਲੇ ਪੇਜ ਕਹਿ ਸਕਦੇ ਹਾਂ, ਉਹ ਬਣ ਜਾਂਦੇ ਆ। ਦੂਜੀ ਗੱਲ, ਪੱਗ ਦੀ ਜੋ ਸ਼ੇਪ ਆ ਪੂਰੀ ਗਲਾਈ ਦੇ ਵਿੱਚ ਪਰਫੈਕਟ ਸ਼ੇਪ ਦੋਨਾਂ ਸਾਈਡਾਂ ਤੋਂ ਬਰਾਬਰ ਬਣ ਜਾਂਦੀ ਆ। ਅਗਲਾ ਲੜ ਜੋ ਲਗਾਉਣਾ, ਪਹਿਲਾ ਲੜ ਲੱਗੇ ਉਹਨੇ ਬਿਲਕੁਲ ਉਹਨਾਂ ਦੇ ਉੱਪਰ ਰੱਖ ਲੈਣਾ ਹੈ। ਨੀਚੇ ਜੋ ਅੱਖ ਤੱਕ ਜੋ ਲੜ ਖੋਲ੍ਹਣਾ, ਬਿਲਕੁਲ ਪੂਣੀ ਦਾ ਇੱਕ ਪਾਸਾ ਇੱਕ ਪੱਲਾ ਸਿੰਗਲ ਖੋਲ੍ਹਣਾ ਹੈ, ਉਹਨੂੰ ਮੋੜ ਕੇ ਉੱਪਰ ਵੱਲ ਨੂੰ ਰੱਖ ਲੈਣਾ ਹੈ। ਫਰੰਟ 'ਤੇ ਲਿਆ ਕੇ ਹਲਕਾ ਜਿਹਾ ਪੂਣੀ ਨੂੰ ਖੋਲ੍ਹ ਕੇ ਸੈੱਟ ਕਰਨਾ। ਫਰੰਟ 'ਤੇ ਲਿਆ ਕੇ ਦੋ ਭਾਗਾਂ ਦੇ ਵਿੱਚ ਵੰਡਣਾ ਹੈ ਉਸੇ ਤਰੀਕੇ ਦੇ ਨਾਲ। ਇੱਕ ਤੋਂ ਜਦੋਂ ਦੋ ਲੜ ਬਣਾਉਣ ਦੀ ਗੱਲ ਆ,
ਜੇਕਰ ਤੁਸੀਂ ਹਜੇ ਸਟਾਰਟ ਕੀਤਾ ਟਰਮਨ ਬੰਨਣਾ, ਤੁਸੀਂ ਸਭ ਤੋਂ ਪਹਿਲਾਂ ਸ਼ੇਪ 'ਤੇ ਹੱਥ ਟਿਕਾਓ, ਸਿੰਪਲ 5 ਲੜਾਂ ਵਾਲੀ ਪੱਗ ਬੰਨ੍ਹ ਕੇ ਦੇਖੋ। ਜਦੋਂ ਉਹਦੇ ਵਿੱਚ ਤੁਹਾਡੀ ਪੱਗ ਦੀ ਸ਼ੇਪ ਵਧੀਆ ਆਉਣ ਲੱਗ ਗਈ, ਉਸ ਤੋਂ ਬਾਅਦ 1 ਤੋਂ 2 ਲੜ ਫਿਰ ਟਰਾਈ ਕਰਿਓ। ਜਿੱਥੇ ਸੈਂਟਰ ਦੇ ਵਿੱਚ 1 ਤੋਂ 2 ਲੜ ਆਪਾਂ ਬਣਾਉਣੇ ਆ, ਸੈਂਟਰ ਵਾਲਾ ਭਾਗ ਜੋ ਹੈ ਹਮੇਸ਼ਾ ਉਹਨੂੰ ਘੁੱਟ ਕੇ ਅੰਦਰ ਵੱਲ ਨੂੰ ਮੁੜ ਕੇ ਰੱਖਣਾ ਹੈ, ਤਾਂ ਜੋ ਜਦੋਂ ਆਪਾਂ 1 ਤੋਂ 2 ਲੜ ਬਣਾਉਂਦੇ ਹਾਂ, 2 ਜਾਂ 3 ਜਿੰਨੇ ਵੀ ਆਪਾਂ 1 ਤੋਂ ਜ਼ਿਆਦਾ ਲੜ ਬਣਾਉਂਦੇ ਹਾਂ, ਕੋਈ ਵੀ ਲੜ ਕਈ ਵਾਰ ਢਿੱਲਾ ਰਹਿ ਜਾਂਦਾ ਤਾਂ ਉਹ ਬਾਹਰ ਨਾ ਦਿਖੇ। ਕਈ ਵਾਰ ਕੀ ਹੁੰਦਾ, ਕੋਈ ਜੋ ਲੜ ਹੁੰਦਾ ਸੈਂਟਰ ਦੇ ਵਿੱਚੋਂ ਥੋੜ੍ਹਾ ਅੰਦਰ ਨੂੰ ਵੜ ਜਾਂਦਾ, ਕੋਈ ਬਾਹਰ ਨੂੰ ਆ ਜਾਂਦਾ, ਤਾਂ ਦੇਖਣ ਨੂੰ ਉਹ ਪੱਗ ਦੀ ਸ਼ੇਪ ਦੀ ਜੋ ਗੱਲਬਾਤ ਆ ਉਹਦੇ ਵਿੱਚ ਅਸਰ ਪਾਉਂਦਾ। ਸੋ ਇਸ ਲਈ ਉਹਨੂੰ ਸੈਂਟਰ ਪੂਰਾ ਜ਼ੋਰ ਨਾਲ ਘੁੱਟਿਆ ਕਰੋ। ਜਿੱਥੇ ਪੇਚਾਂ ਦੀ ਸਫਾਈ ਦੀ ਗੱਲ ਆਉਂਦੀ ਹੈ, ਨਾਲ ਦੀ ਨਾਲ ਬਾਜ ਜ਼ਰੂਰ ਫੇਰਿਆ ਕਰੋ। ਬਾਜ ਜਦੋਂ ਫੇਰਨਾ, ਹੱਥ ਨੂੰ ਗਲਾਈ ਦੇ ਵਿੱਚ ਜਿੱਦਾਂ ਤੁਸੀਂ ਦੇਖ ਰਹੇ ਹੋ, ਫਰੰਟ ਤੋਂ ਜਦੋਂ ਬੈਕ ਲੈ ਕੇ ਜਾਣਾ, ਬੈਕ ਤੋਂ ਫਰੰਟ, ਫਿਰ ਉਸੇ ਪੋਜੀਸ਼ਨ 'ਚ ਮੁੜ ਕੇ ਲਿਆਉਣਾ। ਗਲਾਈ ਦੇ ਵਿੱਚ ਜਦੋਂ ਇਹਨੂੰ ਬਾਜ ਨੂੰ ਆਪਾਂ ਫੇਰਾਂਗੇ, ਇਹਦੇ ਨਾਲ ਕੀ ਆ ਕਿ ਪੇਚ ਨੇ ਜੋ ਆਪਣੇ ਹਲਕੇ ਹਲਕੇ ਅੰਦਰ ਵੱਲ ਨੂੰ ਫੋਲਡ ਹੁੰਦੇ ਜਾਣਗੇ, ਇਹਦੇ ਨਾਲ ਕੀ ਆ ਉਹਨਾਂ ਦੇ 'ਚ ਥੋੜ੍ਹੀ ਥੋੜ੍ਹੀ ਮੋਟਾਈ ਆਵੇਗੀ, ਪੇਚਾਂ ਦਾ ਗੈਪ ਇੱਕੋ ਜਿਹਾ ਹੁੰਦਾ ਜਾਏਗਾ, ਪੇਚਾਂ ਦੀ ਸਫਾਈ ਆ ਉਹ ਨਾਲ ਦੀ ਨਾਲ ਮੇਨਟੇਨ ਰਹੇਗੀ। ਅਗਲਾ ਲੜ ਜੋ ਆਪਾਂ ਲਗਾਉਣਾ ਹੈ, ਜੋ ਆਪਣੇ ਪਹਿਲਾਂ ਲੜ ਲੱਗੇ ਨੇ ਉਹਨਾਂ ਦੇ ਬਿਲਕੁਲ ਉੱਪਰਲੇ ਪਾਸੇ ਬਰਾਬਰ ਲੈ ਜਾਣਾ ਹੈ, ਹੱਥਾਂ ਦੇ ਨਾਲ ਉਹਨੂੰ ਉੱਪਰਲੇ ਪਾਸੇ ਨਾਲ ਦੀ ਨਾਲ ਜੋ ਮੋੜਨਾ ਜ਼ਰੂਰੀ ਆ ਜੀ। ਇਹ ਜੋ ਮੋੜਨੀ ਪੱਗ ਆ, ਜਿੰਨੇ ਸਟਾਈਲ ਤੁਸੀਂ ਮਰਜ਼ੀ ਟਰਬਨ ਦੇ ਬੰਨ੍ਹ ਲਓ, ਇਹ ਜੋ ਸਟਾਈਲ ਆ ਬੰਨ੍ਹਣ ਦੇ ਵਿੱਚ ਥੋੜ੍ਹਾ ਜ਼ਿਆਦਾ ਔਖਾ, ਕਿਉਂਕਿ ਇਹਦੇ ਵਿੱਚ ਜ਼ਿਆਦਾ ਜੇ ਦੇਖਿਆ ਜਾਵੇ ਸ਼ੇਪ ਪੱਗ ਦੀ ਬਹੁਤ ਮਾਇਨੇ ਰੱਖਦੀ ਆ, ਦੋਨਾਂ ਸਾਈਡ ਤੋਂ ਬਰਾਬਰ ਪੱਗ ਨੂੰ ਰੱਖਣਾ ਬਹੁਤ ਜ਼ਿਆਦਾ ਔਖਾ ਕੰਮ ਆ। ਮੇਨ ਗੱਲ ਆ ਪੱਗ ਦੋਨਾਂ ਸਾਈਡ ਤੋਂ ਬਰਾਬਰ ਹੋਵੇ, ਸੈਂਟਰ 'ਚ ਪੱਗ ਦੀ ਨੋਕ ਆ ਜੋ ਉਹ ਤਿੱਖੀ ਪੱਗ ਦੀ ਸ਼ੇਪ ਦੇ ਆਕਾਰ ਦੇ ਹਿਸਾਬ ਨਾਲ ਹੋਵੇ, ਇੰਨੀ ਵੀ ਜ਼ਿਆਦਾ ਤਿੱਖੀ ਨਾ ਹੋਵੇ ਕਿ ਸੈਂਟਰ ਵਾਲਾ ਭਾਗ ਉੱਪਰ ਵੱਲ ਨੂੰ ਉੱਠ ਖੜ੍ਹੇ ਅਤੇ ਬਾਕੀ ਜੋ ਸਾਈਡਾਂ ਨੇ ਲੈਫਟ ਅਤੇ ਰਾਈਟ ਸਾਈਡ ਉਹ ਥੋੜ੍ਹੀ ਦੱਬ ਜਾਣ ਅਤੇ ਸ਼ੇਪ ਖਰਾਬ ਲੱਗੇ। ਇੰਨੀ ਵੀ ਜ਼ਿਆਦਾ ਮਿੱਟੀ ਦਬੀ ਹੋਈ ਸ਼ੇਪ ਹੋਣੀ ਨਹੀਂ ਚਾਹੀਦੀ, ਨੋਰਮਲੀ ਆਪਣੀ ਸ਼ੇਪ ਪੱਗ 'ਤੇ ਆਪਾਂ ਰੱਖਣੀ ਆ। ਉਹਦੇ ਲਈ ਤੁਸੀਂ ਜੋ ਇਹ ਬੋਲ ਕੇ ਨਾਲ ਦੱਸਿਆ ਜਾਂਦਾ ਵੀਡੀਓ 'ਚ ਉਹਨੂੰ ਫੋਲੋ ਕਰਿਓ, ਉੱਪਰਲੇ ਪਾਸੇ ਨਾਲ ਦੀ ਨਾਲ ਹਮੇਸ਼ਾ ਜ਼ਰੂਰ ਮੋੜਿਓ। ਜਿੱਦਾਂ ਕਿ ਆਪਾਂ ਨਾਲ ਦੀ ਨਾਲ ਬਾਜ ਫੇਰਿਆ ਸੀਗਾ, ਆਪਾਂ ਨੂੰ ਤਕਰੀਬਨ ਪੇਚਾਂ ਦੇ ਵਿੱਚ 90% ਜੋ ਆਪਾਂ ਨੂੰ ਪਹਿਲਾਂ ਹੀ ਸਫਾਈ ਹੋ ਗਈ ਆਪਣੀ, ਬਾਕੀ ਜੋ ਆਪਾਂ ਰਹਿ ਜਾਂਦਾ ਹੈ ਉਹ ਆਪਾਂ ਬਾਅਦ ਦੇ ਵਿੱਚੋਂ ਜਿੱਦਾਂ ਕਿ ਹੁਣ ਆਪਾਂ ਕਰ ਰਹੇ ਹਾਂ ਇਸ ਤਰੀਕੇ ਨਾਲ ਪੇਚਾਂ ਦੀ ਆਪਾਂ ਸਫਾਈ ਕਰ ਦੇਣੀ ਆ। ਜੇਕਰ ਇਹੀ ਆਪਾਂ ਬਾਜ ਪਹਿਲਾਂ ਨਾ ਫੇਰਦੇ, ਹੋ ਸਕਦਾ ਕੋਈ ਪੇਚ ਪਤਲਾ ਜਾਂ ਜ਼ਿਆਦਾ ਮੋਟਾ ਲੱਗ ਜਾਂਦਾ, ਕਿਸੇ ਪੇਜ ਦਾ ਗੈਪ ਇੱਕੋ ਜਿਹਾ ਨਾ ਹੁੰਦਾ, ਪੇਚਾਂ ਦੀ ਸਫਾਈ ਕਰਨ ਨੂੰ ਵੀ ਜ਼ਿਆਦਾ ਟਾਈਮ ਲੱਗਣਾ ਸੀ। ਹੋ ਸਕਦਾ ਆਪਾਂ ਜਦੋਂ ਬਾਜ ਫੇਰਦੇ ਹੋਈਏ ਬਾਅਦ ਦੇ ਵਿੱਚੋਂ ਤਾਂ ਪੱਗ ਦੀ ਸ਼ੇਪ ਆਪਾਂ ਤੋਂ ਖਰਾਬ ਹੋ ਸਕਦੀ ਹੈ, ਕੋਈ ਪੇਚ ਇਕੱਠਾ ਹੋ ਸਕਦਾ। ਸੋ ਇਸ ਲਈ ਕੋਸ਼ਿਸ਼ ਕਰੋ ਨਾਲ ਦੀ ਨਾਲ ਜੋ ਰਿਜ਼ਲਟ ਆ ਬਾਜ ਫੇਰ ਕੇ ਮੈਂ ਉਹ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਜਿੱਥੇ ਹੁਣ ਤੁਸੀਂ ਦੇਖ ਰਹੇ ਹੋ ਆਪਾਂ ਜੋ ਲਾਸਟ ਲੜ ਵਾਲੇ ਸਾਈਡ ਵਾਲੇ ਲੜ ਅੱਖ ਤੱਕ ਖਿੱਚੇ ਨੇ ਦੁਬਾਰਾ, ਇਹ ਖਿੱਚਣ ਦਾ ਮਤਲਬ ਹੈ ਜੀ ਇਹਦੇ ਉੱਤੇ ਜੋ ਆਪਣਾ ਲਾਸਟ ਲੜ ਉਹ ਟਿਕਿਆ ਰਹੇਗਾ ਜੇਕਰ ਅੱਖ ਤੱਕ ਪੂਰੇ ਖੁੱਲ੍ਹੇ ਹੋਣਗੇ। ਉੱਪਰਲੇ ਪਾਸੇ ਜੋ ਲੜ ਨੇ ਉਹਨਾਂ ਦੀ ਪੋਜੀਸ਼ਨ ਦਾ ਧਿਆਨ ਦਿੱਤਾ ਜਾਵੇ, ਨਾਲ ਦੀ ਨਾਲ ਪੱਗ ਬੰਨਣ ਤੋਂ ਬਾਅਦ 'ਚ ਵੀ ਇੱਕ ਵਾਰ ਆਪਾਂ ਹੱਥ ਨਾਲ ਉਹਨਾਂ ਨੂੰ ਮੋੜ ਕੇ ਇਕੱਲੇ ਇਕੱਲੇ ਪੇਜ ਦਾ ਜੋ ਗੈਪ ਹੈ ਉੱਪਰਲੇ ਪਾਸਿਓਂ ਇੱਕੋ ਜਿਹਾ ਕਰਨਾ ਹੈ।
ਇੱਕ ਪਾਸਿਓਂ ਪਹਿਲਾਂ ਰਾਈਟ ਸਾਈਡ ਰੱਖ ਸਕਦੇ ਹੋ, ਲੈਫਟ ਸਾਈਡ ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਕਰਕੇ ਪੇਚਾਂ ਦਾ ਉੱਪਰਲੇ ਪਾਸਿਓਂ ਗੈਪ। ਉਸ ਤੋਂ ਬਾਅਦ ਆਪਾਂ ਜੋ ਆਪਣਾ ਲਾਸਟ ਲਾੜਾ ਉਹ ਲਗਾਉਣਾ ਹੈ। ਜਦੋਂ ਆਪਾਂ ਲਾਸਟ ਲਾੜ ਲਗਾਉਣਾ ਹੈ ਤਾਂ ਸਭ ਤੋਂ ਪਹਿਲਾਂ ਆਪਾਂ ਪੱਗ ਪੈਨ ਦੀ ਵਰਤੋਂ ਕਰਨੀ ਆ। ਜਿੱਥੇ ਆਪਾਂ ਸੈਂਟਰ ਦੇ ਵਿੱਚ ਹਰ ਇੱਕ ਲੜ ਨੂੰ ਮੋੜਿਆ ਗਿਆ ਉੱਥੇ ਆਪਾਂ ਪੱਗ ਪੈਨ ਲਗਾਉਣਾ ਹੈ। ਲਾਸਟ ਲੜ ਨੂੰ ਦੋਨਾਂ ਸਾਈਡਾਂ ਤੋਂ ਅੰਦਰ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਅੱਗੇ ਲੈ ਕੇ ਆਉਣਾ ਹੈ। ਫਿਰ ਉਹ ਲਾਸਟ ਲੜ ਦੇ ਜੋ ਪੂਰੀ ਸਫਾਈ ਕਰਕੇ ਆਪਾਂ ਸੈੱਟ ਕਰਕੇ ਰੱਖ ਲਿਆ ਹੈ, ਸੈਂਟਰ ਵਾਲੇ ਭਾਗ 'ਤੇ ਇੱਕ ਪੱਗ ਪੈਨ ਲਗਾਉਣਾ ਜਿੱਥੇ ਆਪਾਂ ਲਾਸਟ ਲੜ ਨੂੰ ਕਲਗੀ ਵਾਲਾ ਲੜ ਮੋੜਨਾ ਹੈ। ਪੱਗ ਪੈਨ ਦੇ ਬਿਲਕੁਲ ਨੀਚੇ ਲੈ ਆਉਣਾ ਆਪਾਂ ਲਾਸਟ ਲੜ ਪੂਰਾ ਚੰਗੀ ਤਰ੍ਹਾਂ ਸੈੱਟ ਕਰਕੇ ਪੂਰਾ ਸਾਫ਼ ਕਰਕੇ, ਜਿੱਥੇ ਪੱਗ ਪੈਨ ਲਗਾਇਆ ਉਹਦੇ ਬਿਲਕੁਲ ਨੀਚੇ ਲਿਆ ਕੇ ਲੜ ਨੂੰ ਹਲਕਾ ਜਿਹਾ ਫੋਲਡ ਕਰ ਦੇਣਾ ਹੈ। ਪਹਿਲਾਂ ਪੱਗ ਪੈਨ ਲਗਾਉਣ ਦਾ ਮਕਸਦ ਇਹੀ ਹੈ ਕਿ ਬਹੁਤ ਵੀਰਾਂ ਨੂੰ ਲੜ ਘੁਮਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਕਲਗੀ ਵਾਲਾ ਲੜ ਨਹੀਂ ਟਿਕਦਾ। ਜਦੋਂ ਪਹਿਲਾਂ ਪੱਗ ਪੈਨ ਲੱਗਿਆ ਹੁੰਦਾ ਉਹਦੇ ਸਹਾਰੇ ਜੋ ਹੈ ਲੜ ਉਹ ਟਿਕ ਜਾਂਦਾ। ਵੈਸੇ ਜੇ ਕਹਿਣ ਦੀ ਗੱਲ ਆ ਤਾਂ ਵਿਦਆਊਟ ਪੱਗ ਪੈਨ ਵੀ ਲੜ ਮੁੜ ਸਕਦਾ, ਬਟ ਉਹ ਤਰੀਕਾ ਜੋ ਨਿਊ ਵੀਰ ਬਣਨ ਲੱਗਿਆ ਜਾਂ ਲਾਸਟ ਲੜ ਜਿਹਨੂੰ ਪ੍ਰੋਬਲਮ ਆਉਂਦੀ ਹੈ ਉਹਨਾਂ ਲਈ ਔਖਾ, ਸੋ ਇਹ ਤਰੀਕਾ ਤੁਸੀਂ ਅਪਣਾ ਕੇ ਜੋ ਆਪਣਾ ਲਾਸਟ ਲੜ ਆ ਸਹੀ ਤਰੀਕੇ ਨਾਲ ਲਗਾ ਸਕਦੇ ਹੋ। ਉੱਪਰਲੇ ਪਾਸੇ ਉਹਦੇ ਆਪਾਂ ਦੋ ਤਿੰਨ ਪੱਗ ਪੈਨ ਲਗਾ ਲੈਣੇ ਤਾਂ ਜੋ ਆਪਣਾ ਲੜ ਟਿਕਿਆ ਰਹੇ। ਹੁਣ ਗੱਲ ਆਉਂਦੀ ਹੈ ਜੀ ਸੈੱਟ ਖਣ ਦੀ। ਸਿਰ ਸੌਖਾ ਹੀ ਆ, ਸਿੰਪਲੀ ਪਹਿਲੇ ਲੜ ਨੂੰ ਖਿੱਚ ਕੇ ਉੱਪਰ ਵੱਲ ਖੋਲ੍ਹ ਕੇ ਜੋ ਆਪਾਂ ਸਿਰ ਆਪਣਾ ਕਵਰ ਕਰ ਲੈਣਾ ਹੈ। ਇਹ ਟਰਬਨ ਦਾ ਜੋ ਵੀਡੀਓ ਟਿਊਟੋਰੀਅਲ ਸਪੈਸ਼ਲ ਉਹਨਾਂ ਬੱਚਿਆਂ ਲਈ ਸੀਗਾ ਜੋ ਨਵੀਂ ਜਨਰੇਸ਼ਨ ਨੇ ਆਪਣੀ ਹੁਣ ਤੋਂ ਉਹਨਾਂ ਨੇ ਪੱਗ ਬੰਨ੍ਹਣੀ ਸਟਾਰਟ ਕੀਤੀ ਆ। ਪੰਜ ਪਿੱਚਾਂ ਵਾਲੀ ਪੱਗ ਬੰਨ੍ਹਦੇ ਆ ਉਹ ਚਾਹੁੰਦੇ ਨੇ ਵੀ ਉਹ ਵੀ ਇੱਕ ਤੋਂ ਦੋ ਲੜ ਕ੍ਰੀਏਟਿਵ ਸਟਾਈਲ ਦੇ ਵਿੱਚ ਪੱਗ ਬੰਨ੍ਹਣ, ਪੱਗ ਬੰਨ੍ਹ ਕੇ ਸਕੂਲ ਨੂੰ ਜਾਣ, ਦੁਨੀਆਦਾਰੀ 'ਚ ਵਿਚਰਨ। ਸੋ ਉਹਨਾਂ ਦੇ ਲਈ ਇਹ ਵੀਡੀਓ ਸੀਗੀ। ਪੰਜ ਲੜੀ ਦੀ ਪੱਗ ਦੇ ਵਿੱਚ ਤੁਸੀਂ ਟਰਾਈ ਕਰ ਸਕਦੇ ਹੋ ਹੌਲੀ ਹੌਲੀ। ਛੇ ਲੜੀ ਦੇ ਵਿੱਚ ਵੀ ਸੇਮ ਇਹ ਤਰੀਕੇ ਦੇ ਨਾਲ ਤੁਸੀਂ ਪੱਗ ਇਹ ਬੰਨ੍ਹ ਸਕਦੇ ਹੋ। ਬਾਅਦ ਦੇ ਵਿੱਚ ਉਹ ਪਿੰਚਾਂ ਨੂੰ ਹਲਕਾ ਹਲਕਾ ਪਿੰਚ ਕਰਨਾ, 3D ਸ਼ੇਪ ਦੇ ਦੇਣੀ ਉਹਨਾਂ ਨੂੰ। ਉਮੀਦ ਹੈ ਜੀ ਵੀਡੀਓ ਆ ਜੋ ਤੁਹਾਨੂੰ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਜੁੜੇ ਰਹੋ ਸਾਡੇ ਨਾਲ, ਅਸੀਂ ਜਲਦੀ ਤੋਂ ਜਲਦੀ ਨਵੀਂ ਵੀਡੀਓ ਲੈ ਕੇ ਚੈਨਲ 'ਤੇ ਹਾਜ਼ਰ ਹੋਵਾਂਗੇ। ਬਾਕੀ ਜਿੰਨੇ ਵੀਰਾਂ ਨੇ ਵੀਡੀਓ ਦੇਖੀ ਹੈ ਜੀ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।